ਸਭ ਨਾਲੋਂ ਜ਼ਿਆਦਾ ਅਬਿਊਜ਼ ਹੋ ਰਿਹਾ ਰੱਬ ਦਾ ਵਿਸ਼ਾ। ਰੱਬ ਨੂੰ ਪਾਉਣ ਦੀ ਚਾਹਤ ਲਈ ਫਿਰਦੇ ਆ, ਬਾਉਂਡਰੀਜ਼ ਕ੍ਰੀਏਟ ਅਸੀਂ ਕਰ ਲਈਆਂ। ਕਦੇ ਰੱਬ ਵੀ ਬਾਉਂਡਰੀਜ਼ ਕ੍ਰੀਏਟ ਕਰਨਾ ਮਿਲਿਆ? ਹਰੇਕ ਦੀ ਡੈਫੀਨੇਸ਼ਨ, ਹਰੇਕ ਨੇ ਪਾਉਣ ਦਾ ਤਰੀਕਾ ਵੱਖਰਾ ਵੱਖਰਾ ਦੱਸਿਆ ਆ। ਉਹ ਬਲੀਫਸ ਨੇ, ਸੋਚ ਫੈਕਟਸ ਨਹੀਂ ਹੈਗੇ। ਫੈਕਟ ਕੀ ਹੁੰਦਾ ਆ? ਸੱਚ ਨੂੰ ਕੋਈ ਕਿੱਦਾਂ ਡਿਫਾਈਨ ਕਰ ਸਕਦਾ ਆ? ਉਹਦਾ ਰੱਬ ਨੂੰ ਕੋਈ ਕਿੱਦਾਂ ਡਿਫਾਈਨ ਕਰ ਸਕਦਾ ਹੈ? ਜਦੋਂ ਜਵਾਕ ਜੰਮਦਾ ਉਹਨੂੰ ਗੁਰਤੀ ਦਿੱਤੀ ਜਾਂਦੀ ਹੈ, ਨਿੱਕੀ ਨਿੱਕੀ ਗੱਲ ਉਹਨੂੰ ਸਿਖਾਈ ਜਾਂਦੀ ਹੈ। ਜੇ ਉਹਨੂੰ ਤੁਸੀਂ ਆਪਣੇ ਵਰਗੀ ਇੱਕ ਅਨਦਰ ਕਾਪੀ ਕ੍ਰੀਏਟ ਕਰ ਰਹੇ ਹੋ, 10 ਸਾਲ ਦਾ ਇੱਕ ਜਵਾਕ ਆ, ਪਿਓ ਉਹਦਾ ਸ਼ਰਾਬੀ ਹੋ ਕੇ ਉਹਦੀ ਜਵਾਕ ਦੀ ਮਾਂ ਨੂੰ ਕੁੱਟਦਾ। ਉਹੀ ਮਾਂ ਛਿੱਤਰ ਰਾਤ ਨੂੰ ਖਾ ਕੇ ਸਵੇਰੇ 4 ਵਜੇ ਉੱਠਦੀ, ਚੱਲ ਤੈਨੂੰ ਮੈਂ ਸਕੂਲ ਛੱਡ ਕੇ ਆਵਾਂ, ਰਾਹ 'ਚ ਗੁਰਦੁਆਰਾ ਹੁੰਦਾ, ਮੱਥਾ ਟੇਕ ਲੈ। ਉਹਨੂੰ ਦੱਸਦੀ ਹੈ ਕਿ ਰੱਬ ਸਭ ਠੀਕ ਕਰੂਗਾ। ਪਿੰਡ ਦੇ ਬੰਦੇ ਗੁਰਦੁਆਰੇ ਦੇ ਗ੍ਰੰਥੀ ਨੂੰ ਕੁੱਟ ਰਹੇ ਹੁੰਦੇ ਆ ਕਿਉਂਕਿ ਉਹਨੇ ਕਿਸੇ ਜਨਾਨੀ ਤੇ ਮਾੜੀ ਅੱਖ ਰੱਖੀ ਸੀਗੀ। ਸਕੂਲ ਦੀ ਪ੍ਰਿੰਸੀਪਲ ਆ, ਉਹ ਆਪਣੇ ਖਸਮ ਨੂੰ ਗਾਲਾਂ ਕੱਢ ਰਹੀ ਹੈ, ਬੱਚਾ ਫਿਰ ਵੇਖ ਰਿਹਾ। ਐਜੂਕੇਟਰ ਆ, ਜਿਹੜੇ ਉਹਨਾਂ ਦੇ ਟੀਚਰ ਆ, ਜਿਹੜੇ ਮਾਪਿਓ ਆ, ਉਹਦੇ ਆਪ ਕੌਨਫਲਿਕਟ ਦੇ ਵਿੱਚ ਨੇ। ਹੁਣ ਉਸ ਬੱਚੇ ਨੇ ਕੌਨਫਲਿਕਟ ਹੀ ਸਿੱਖਣਾ ਹੈ ਨਾ। ਸਾਡੀ ਬਦਕਿਸਮਤੀ ਹੈ ਕਿ ਅਸੀਂ ਐਜੂਕੇਸ਼ਨ ਨੂੰ ਸਿਰਫ ਕੈਰੀਅਰ ਨਾਲ ਜੋੜ ਰਹੇ ਹਾਂ। ਆਹੀ ਸਿੱਖ ਹੋ ਕੇ ਸਿੱਖ ਦੇ ਮਤਲਬ ਨਾਲ ਜਾਣੂ ਨਹੀਂ ਹੈਗੇ। ਤੁਸੀਂ ਕੁਝ ਸਿੱਖ ਨਹੀਂ ਸਕਦੇ ਜਿੰਨਾ ਚਿਰ ਤੁਹਾਡੇ ਦਿਮਾਗ ਦੇ ਵਿੱਚ ਸੈੱਟ ਪੈਰਾਮੀਟਰਸ, ਸੈੱਟ ਬਲੀਫਸ ਬੈਠੇ ਆ। ਇਹ ਐਜੂਕੇਸ਼ਨ ਜਿਹੜੀ ਪੈਰਾਮੀਟਰਸ ਦੇ ਵਿੱਚ ਬਣੀ ਹੋਈ ਹੈ, ਜਿਹੜੀ ਬਾਉਂਡਰੀਜ਼ ਦੇ ਵਿੱਚ ਬਣੀ ਹੋਈ ਹੈ, ਇਹ ਰੀਅਲ ਐਜੂਕੇਸ਼ਨ ਹੈ ਕਿ ਨਹੀਂ ਹੈ? ਐਜੂਕੇਸ਼ਨ ਦਾ ਮਤਲਬ ਕੀ ਹੈ? ਸਤਿ ਸ਼੍ਰੀ ਅਕਾਲ ਜੀ। ਲਾਸਟ ਵੀਕ ਆਪਾਂ ਇਮੇਜਿਨੇਸ਼ਨ ਦਾ ਮਤਲਬ ਸਮਝਣ ਦੀ ਕੋਸ਼ਿਸ਼ ਕੀਤੀ ਸੀ। ਉਹਦਾ ਉਹ ਪ੍ਰੋਸੈਸ ਜਿਹੜਾ ਸਾਡੇ ਮਾਈਂਡ ਦੇ ਵਿੱਚ ਚੱਲ ਰਿਹਾ ਹੁੰਦਾ, ਕਿਸ ਤਰ੍ਹਾਂ ਆਪਾਂ ਇੱਕ ਇਮੇजेस ਬਣਾਉਨੇ ਆ, ਫਿਰ ਉਹ ਇਮੇजेस ਨੂੰ ਆਵਾਜ਼ ਦਿੰਨੇ ਆ, ਉਹਨਾਂ ਨੂੰ ਡਾਇਰੈਕਸ਼ਨਸ ਦਿੰਨੇ ਆ, ਉਹਦੀ ਇੱਕ ਸਟੋਰੀ ਕ੍ਰੀਏਟ ਕਰਦੇ ਆ। ਉਹਦੀ ਸਟੋਰੀ ਕ੍ਰੀਏਟ ਕਰਕੇ ਆਪਾਂ ਇੱਕ ਉਹਦੀ ਆਊਟਕਮ, ਉਹਦਾ ਕਨਕਲੂਜਨ ਕੱਢਦੇ ਆ, ਜਿਹੜਾ ਕਿ ਮੈਂ ਕਿਹਾ ਸੀਗਾ ਕਿ ਆਲਵੇਜ਼ ਉਹ ਸਾਡੇ ਫੇਵਰ 'ਚ ਹੀ ਹੁੰਦਾ ਆ। ਫਿਰ ਆਪਾਂ ਇਮੇਜਿਨੇਸ਼ਨ ਦੇ ਸਾਡੇ ਦੇ ਕੀ ਇਫੈਕਟ ਨੇ ਉਹਦੇ ਬਾਰੇ ਗੱਲ ਕੀਤੀ ਸੀਗੀ। ਜਦ ਆਪਾਂ ਆਪਣੇ ਦਿਮਾਗ ਦੇ ਵਿੱਚ ਹੁੰਨੇ ਆ, ਲਿਵਿੰਗ ਇਨ ਪ੍ਰੈਜ਼ੈਂਟ ਨੂੰ ਫਿਨਿਸ਼ ਕਰਦੇ ਆ, ਇੱਕ ਬਲਰਡ ਸਿਚੁਏਸ਼ਨ ਆ ਜਾਂਦੀ ਹੈ, ਬਲਰਡ ਮੂਮੈਂਟ ਆ ਜਾਂਦੀ ਹੈ, ਬਲਰਡ ਇਮੇਜ ਆ ਜਾਂਦੀ ਹੈ, ਜਿਹਦੇ ਵਿੱਚ ਆਪਾਂ ਵੇਖ ਸੁਣ ਸਾਰਾ ਕੁਝ ਰਹੇ ਹੁੰਨੇ ਆ। ਬਟ ਕੀ ਹੁੰਦਾ ਆ ਕਿ ਆਪਾਂ ਥੋੜਾ ਜਿਹਾ ਨਾ ਉਹਦੇ ਵਿੱਚੋਂ ਜ਼ੋਨਡ ਆਊਟ ਹੋ ਜਾਂਦੇ ਆ। ਫਿਰ ਮੈਂ ਮੂਵੀ ਦੀ ਐਗਜ਼ਾਮਪਲ ਦੀ ਗੱਲ ਕੀਤੀ ਸੀ, ਕਿਉਂਕਿ ਐਗਜ਼ਾਮਪਲ ਮੈਂ ਤਾਂ ਦਿੰਦਾ ਆ, ਆਪਾਂ ਇੱਕ ਈਜ਼ੀ ਵੇ ਨਾਲ ਸਮਝ ਜਾਂਦੇ ਆ। ਜੇ ਮੈਂ ਸਿੱਧਾ ਹੀ ਕੈਲਕੂਲੇਸ਼ਨ ਕਰਕੇ ਤੁਹਾਨੂੰ ਦੱਸਦਾ ਤਾਂ ਉਹਦਾ ਹਿਸਾਬ ਉਹਦੇ ਨਾਲ ਸਮਝ ਨਹੀਂ ਆਊਗਾ। ਗੱਲ ਸਿਰਫ ਇੰਨੀ ਹੈ ਕਿ ਜਦ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਮੇਜਿਨੇਸ਼ਨ ਨਾਲ ਖੇਡ ਰਹੇ ਹੁੰਨੇ ਆ ਤਾਂ ਆਬਵੀਅਸਲੀ ਹੈ ਫਿਰ ਇਮੇਜਿਨੇਸ਼ਨ ਨਾਲ ਬਣੀਆਂ ਚੀਜ਼ਾਂ ਚੰਗੀਆਂ ਵੀ ਲੱਗਣੀਆਂ। ਉਹ ਇਸੇ ਤਰ੍ਹਾਂ ਜਿਹੜੀ ਮੈਂ ਮੂਵੀ ਦੀ ਗੱਲ ਕੀਤੀ ਸੀਗੀ, ਇੱਕ ਡਾਇਰੈਕਟਰ ਨੇ ਇਮੇਜਿਨੇਸ਼ਨ ਨਾਲ ਬਣਾਈ, ਪ੍ਰੋਸਟੀਟਿਊਸ਼ਨ ਬਾਰੇ ਬਣਾਈ ਸੀਗੀ, ਬਟ ਉਹ ਕਿਸ ਪ੍ਰਕਾਰ ਨਾਲ, ਕਿਸ ਟਾਈਪ ਨਾਲ ਉਹਨੇ ਸਿਨੇਮੋਗ੍ਰਾਫੀ ਕੀਤੀ, ਸਾਨੂੰ ਬਹੁਤ ਚੰਗੀ ਲੱਗੀ। ਫਿਰ ਮੈਂ ਇੱਕ ਸਵਾਲ ਕੀਤਾ ਸੀਗਾ, ਕਿਵੇਂ ਆਪਾਂ ਇਮੇਜਿਨੇਸ਼ਨ ਕ੍ਰੀਏਟ ਕਰਦੇ ਆ, ਇਹਨੂੰ ਆਵਾਜ਼ ਦਿੰਨੇ ਆ, ਇਹਨੂੰ ਆਰਡਰਸ ਦਿੰਨੇ ਆ, ਪਰ ਇਹਦੇ ਵਿੱਚ ਜਿਹੜੇ ਫੈਕਟਰਸ ਇਨਵੋਲਵ ਹੁੰਦੇ ਆ, ਜਿਵੇਂ ਆਪ ਸਾਡੀਆਂ ਅੱਖਾਂ ਦਾ ਵੇਖਣਾ, ਮੂੰਹ ਦਾ ਬੋਲਣਾ, ਕੰਨ ਦਾ ਸੁਣਨਾ, ਇਹ ਸਾਰੇ ਹੱਥ ਪੈਰ ਟੱਚ ਕਰਨਾ, ਫੀਲ ਕਰਨਾ, ਸੈਂਸ ਕਰਨਾ, ਇਹ ਸਾਰਾ ਇਨਵੋਲਵ ਹੁੰਦਾ ਆ। ਇਹ ਕਿਸ ਤਰ੍ਹਾਂ ਸਾਨੂੰ ਇਫੈਕਟ ਕਰਦੇ ਆ, ਉਹ ਤੇ ਗੱਲ ਠੀਕ ਆ। ਪਰ ਜੇ ਕਿਸੇ ਬੰਦੇ ਕੋਲ ਇਹ ਚੀਜ਼ਾਂ, ਇਹ ਫੈਕਟਰਸ ਨਹੀਂ ਹੈਗੇ, ਤਾਂ ਕੀ ਉਹ ਬੰਦਾ ਸਾਡੇ ਨਾਲੋਂ ਬੈਟਰ ਲਾਈਫ ਜੀ ਰਿਹਾ? ਕੰਪੈਰੀਜ਼ਨ ਤੇ ਕਰ ਸਕਦੇ ਆ ਅਸੀਂ, ਕਿਉਂਕਿ ਸਟਰਗਲ ਕਰਦੇ ਆ। ਹੁਣ ਇਹ ਨਾ ਪਲੀਜ਼ ਸੋਚੋ ਕਿ ਅਸੀਂ ਕਰਦੇ ਨਹੀਂ ਹੈਗੇ। ਦੁੱਖ, ਰੋਣਾ, ਹਾਸਾ ਖੇਡਾ, ਐਂਜ਼ਾਈਟੀ, ਡਿਪਰੈਸ਼ਨ, ਆਲ ਆਫ ਦੈਟ ਇਜ਼ ਪਾਰਟ ਆਫ ਦੈਟ ਸਟਰਗਲ ਐਨੀਵੇ। ਇਹ ਗੱਲ ਦੇ ਵਿੱਚ ਯਕੀਨ ਕਹਿ ਸਕਦਾ ਆ ਕਿ ਇੱਕ ਅੰਨਾ ਬੰਦਾ ਵੀ, ਇੱਕ ਬੋਲਾ ਬੰਦਾ ਵੀ ਸਟਰਗਲ ਉਨੀ ਹੀ ਕਰਦਾ ਜਿੰਨਾ ਅਸੀਂ ਕਰਦੇ ਹਾਂ, ਕਿਉਂਕਿ ਸਾਨੂੰ ਉਹ ਥਾਟ ਪ੍ਰੋਸੈਸ ਨੂੰ ਫੜਨਾ ਨਹੀਂ ਆ ਰਿਹਾ ਹੈਗਾ। ਜਿਹਦੇ ਦਿਮਾਗ ਦੇ ਵਿੱਚ ਥਾਟ ਪ੍ਰੋਸੈਸ ਚੱਲ ਰਿਹਾ, ਆਬਵੀਅਸਲੀ ਉਹ ਬੰਦਾ ਸਟਰਗਲ ਕਰੂਗਾ ਹੀ ਕਰੂਗਾ। ਇਹ ਹੋ ਹੀ ਨਹੀਂ ਸਕਦਾ ਕਿ ਉਹ ਬੰਦਾ ਸਟਰਗਲ ਨਾ ਕਰੇ। ਮੈਂ ਡੀਪ ਡਿਸਕਸ਼ਨ ਦੇ ਵਿੱਚ ਆਲਵੇਜ਼ ਇਹ ਗੱਲ ਕਰਦਾ ਆ, ਆਲਵੇਜ਼ ਮੈਂ ਇਹਨੂੰ ਬੜਾ ਪ੍ਰਮੋਟ ਕਰਦਾ ਆ, ਪ੍ਰਮੋਟ ਕਰ ਰਿਹਾ ਆ। 5, 10, 15 ਮਿੰਟ, ਅੱਧਾ ਘੰਟਾ ਬੈਠ ਕੇ ਆਪਣੇ ਨਾਲ ਗੱਲਾਂ ਕਰੋ। ਜਦ ਆਪਾਂ ਇਮੇਜਿਨੇਸ਼ਨ ਬਾਰੇ ਗੱਲ ਕਰਦੇ ਆ ਤਾਂ ਇਹਦੇ ਬਾਰੇ ਆਪਣੇ ਨਾਲ ਬਹਿ ਕੇ ਆਪਣੇ ਆਪ ਦੇ ਵਿੱਚ ਅਸੀਂ ਇੱਕ ਡਿਸਕਸ਼ਨ ਕਰ ਰਹੇ ਆ। ਇਹਦੇ ਵਿੱਚ ਤੁਹਾਨੂੰ 2-3 ਚੀਜ਼ਾਂ ਐਸੀਆਂ ਲੱਭ ਜਾਂਦੀਆਂ ਜਿਹੜੀਆਂ ਕਾਮਨ ਹੁੰਦੀਆਂ, ਜਿਹੜੇ ਮੇਨ ਕਹਿ ਲਓ ਕਿ ਰੂਟ ਕਾਜ਼ ਹੁੰਦੇ ਆ। ਕਿ ਸ਼ਾਂਤ ਦਿਮਾਗ ਨਾਲ ਬੈਠੋਗੇ, ਮੈਂ ਇਹ ਗਾਰੰਟੀ ਦੇਣਾ ਆ ਕਿ ਤੁਹਾਨੂੰ ਉਹ ਚੀਜ਼ਾਂ ਦਿਖਣਗੀਆਂ। ਇੱਕ ਇਨਸਾਨ ਜਦ ਵੀ ਕਿਸੇ ਚੀਜ਼ ਬਾਰੇ ਸੋਚ ਰਿਹਾ ਹੁੰਦਾ, ਸਭ ਨੂੰ ਪਹਿਲਾਂ ਮਾਈਂਡ ਦੇ ਵਿੱਚ ਇੱਕ ਥਾਟ ਆਉਂਦਾ ਆ। ਉਸ ਥਾਟ ਨੂੰ ਜਦੋਂ ਮੈਂ ਆਪਣੇ ਮਾਈਂਡ 'ਚ ਲੈ ਕੇ ਜਾਂਦਾ ਆ ਤਾਂ ਉਹਨੂੰ ਮੈਂ ਐਗਜ਼ਾਮਿਨ ਕਰਦਾ ਆ। ਐਗਜ਼ਾਮਿਨ ਕਿਵੇਂ ਕਰਦਾ ਆ? ਉਹਨੂੰ ਮੈਂ ਵੇਖਦਾ ਆ, ਉਹਨੂੰ ਮੈਂ ਸੁਲਝਾਉਣ ਦੀ ਕੋਸ਼ਿਸ਼ ਕਰਦਾ ਆ। ਉਹ ਸੁਲਝਾਇਆ ਕਿਵੇਂ ਜਾਂਦਾ ਹੈ ਕਿ ਜਿਹੜੀ ਸਾਡੇ ਕੋਲ ਪਹਿਲਾਂ ਸਾਡੇ ਦਿਮਾਗ ਦੇ ਵਿੱਚ ਨੌਲੇਜ ਪਈ ਹੈ, ਸਾਡੀ ਇਨਫੋਰਮੇਸ਼ਨ ਪਈ ਹੈ। ਹੁਣ ਜਾਂ ਤੇ ਉਹਨੂੰ ਆਪਾਂ ਨੌਲੇਜ ਕਹਿ ਦਈਏ, ਜਾਂ ਉਹਨੂੰ ਇਨਫੋਰਮੇਸ਼ਨ ਕਹਿ ਦਈਏ, ਐਜੂਕੇਸ਼ਨ ਕਹਿ ਦਈਏ, ਬਲੀਫਸ ਕਹਿ ਦਈਏ, ਆਈਡੀਆਜ਼ ਕਹਿ ਦਈਏ, ਥਾਟਸ ਕਹਿ ਦਈਏ, ਜੋ ਮਰਜ਼ੀ ਇਹਨੂੰ ਕਹਿ ਸਕਦੇ ਆ, ਪਰ ਇਹ ਸਾਡੇ ਦਿਮਾਗ ਦੇ ਵਿੱਚ ਪਹਿਲਾਂ ਸਟੋਰ ਹੁੰਦੀ ਹੈ। ਜਦ ਮੈਂ ਇਹ ਸਟੋਰ ਐਜੂਕੇਸ਼ਨ ਨੌਲੇਜ ਦੀ ਮੈਂ ਗੱਲ ਕਰਦਾ, ਸੀ that set knowledge or set beliefs is not going to give you anything new. You're gonna get the old same results that other people have been getting from years. ਹੁਣ ਭਾਈ ਸਾਹਿਬ ਰਿਜ਼ਲਟ ਉਹੀ ਨੇ, ਸਿਚੁਏਸ਼ਨਸ ਚੇਂਜ ਹੋ ਜਾਂਦੀਆਂ। ਮੈਂ ਪਹਿਲਾਂ ਵੀ ਬੜੀ ਵਾਰ ਕਹਿ ਕੇ ਹਟਿਆ ਕਿ ਦੁੱਖ ਕੀ ਹੈ, ਉਹ ਕਾਮਨ ਹੈ ਹਰੇਕ ਬੰਦੇ ਦੇ ਵਿੱਚ। ਕੋਈ ਮਾਪਿਓ ਕਰਕੇ ਦੁਖੀ ਹੈ, ਕੋਈ ਬੱਚਿਆਂ ਕਰਕੇ ਦੁਖੀ ਹੈ, ਉਹਦੇ ਕੋਲ ਪੈਸਾ ਨਹੀਂ ਹੈਗਾ ਉਹਦੇ ਕਰਕੇ ਦੁਖੀ ਹੈ, ਕੋਈ ਡਰੱਗਸ ਕਰਕੇ ਦੁਖੀ ਹੈ। ਜਿਹੜਾ ਦੁੱਖ ਆ ਉਹ ਕਾਮਨ ਹੈ ਹਰੇਕ ਦੇ
ਦੇ ਵਿੱਚ ਉਹਦਾ ਰਿਜ਼ਲਟ ਕੀ ਹੈ? ਉਹਦਾ ਰਿਜ਼ਲਟ ਇਹੀ ਹੈ, ਦੁਖੀ ਬੰਦਾ ਰੋਂਦਾ ਆ, ਦੁਖੀ ਬੰਦਾ ਕਰਲਾਉਂਦਾ ਆ। ਸਿਚੁਏਸ਼ਨ ਸਟੋਰੀਜ਼ ਡਿਫਰੈਂਟ ਆ। ਇਦਾਂ ਦੀਆਂ ਹੋਰ ਬੜੀਆਂ ਚੀਜ਼ਾਂ ਆਉਂਦੀਆਂ, ਸਟੋਰੀਜ਼ ਆਉਂਦੀਆਂ ਜਿਹੜਾ ਤੁਸੀਂ ਵੇਖਦੇ ਹੋ। ਮੈਂ ਇਹਨਾਂ ਸਟੋਰੀਜ਼ ਤਾਂ ਕਹਿੰਦਾ ਆ, ਆਪਣੇ ਵੱਲੋਂ ਬਣਾਈਆਂ ਗਈਆਂ ਚੀਜ਼ਾਂ ਨੇ। ਇਹ ਰੱਬ ਦਾ ਵਿਸ਼ਾ ਆ, ਇੱਕ ਸਭ ਨਾਲੋਂ ਜ਼ਿਆਦਾ ਅਬਿਊਜ਼ ਹੋ ਰਿਹਾ ਰੱਬ ਦਾ ਵਿਸ਼ਾ। ਹਰ ਕੋਈ ਕਹਿ ਰਿਹਾ ਕਿ ਰੱਬ ਇਦਾਂ ਮਿਲਦਾ, ਰੱਬ ਨਾਲ ਮੈਂ ਗੱਲ ਕੀਤੀ, ਰੱਬ ਨਾਲ ਮੈਂ ਇਹ ਕੀਤਾ। ਰੱਬ ਨੂੰ ਇੱਕ ਪਾਉਣ ਦੀ ਖੁਆਇਸ਼ ਵੱਧ ਰਹੀ ਹੈ। ਜਿਹੜੀ ਉਹ ਖੁਆਇਸ਼ ਹੈ, ਤੁਹਾਨੂੰ ਕੀ ਲੱਗਦਾ ਕਿ ਅੱਜ ਦੇ ਟਾਈਮ 'ਚ ਵਧੀ ਹੈ? ਨਹੀਂ। ਇਹ ਜਿੰਨੀ ਪੁਰਾਣੀ ਸਾਡੀ ਜ਼ਿੰਦਗੀ ਹੈ, ਓਨੀ ਹੀ ਪੁਰਾਣੀ ਇਹ ਖੁਆਇਸ਼ ਹੈ। ਖੁਆਇਸ਼ ਕਾਮਨ ਹੈ, ਉਹਦੇ ਰਿਜ਼ਲਟ ਡਿਫਰੈਂਟ ਹੈ। ਆ ਗਈ ਨਾ ਗੱਲ ਉੱਥੇ। ਕੋਈ ਤੁਹਾਨੂੰ ਕਹੂਗਾ ਕਿ ਰੱਬ ਨੂੰ ਪਾਉਣ ਵਾਸਤੇ ਤੂੰ ਆ ਮੰਤਰ ਕਰ, ਕੋਈ ਤੁਹਾਨੂੰ ਕਹੂਗਾ ਕਿ ਰੱਬ ਨੂੰ ਪਾਉਣ ਵਾਸਤੇ ਸਵੇਰੇ 4 ਵਜੇ ਉੱਠ। ਸਾਨੂੰ ਸਾਡੇ ਮਾਪਿਓ ਨੇ ਕੰਡੀਸ਼ਨ ਕੀਤਾ, ਸਾਨੂੰ ਸਾਡੇ ਟੀਚਰਸ ਨੇ ਸਾਨੂੰ ਕੰਡੀਸ਼ਨ ਕੀਤਾ, ਜਿਨ੍ਹਾਂ ਤੋਂ ਇਹ ਸਿੱਖਿਆ। ਇਹਨਾਂ ਤੋਂ ਹੀ ਸਿੱਖਿਆ ਨਾ। ਇਹ ਐਜੂਕੇਸ਼ਨ ਕਿੱਥੋਂ ਲਈ ਹੈ? ਅਸੀਂ ਇਹਨਾਂ ਤੋਂ ਹੀ ਲਈ ਹੈ, ਜਿਹੜੇ ਸਾਡੇ ਆਲੇ ਦੁਆਲੇ ਸੀਗੇ। ਹੁਣ ਇੱਕ ਰੱਬ ਨੂੰ ਪਾਉਣ ਵਾਸਤੇ ਮਾਪਿਓ ਦੀ ਸਿੱਖਿਆ ਅਸੀਂ ਲਈ, ਉੱਥੋਂ ਦੇਖਿਆ। ਉਹਨਾਂ ਨੇ ਕਿਹਾ ਕਿ ਗੁਰਦੁਆਰੇ, ਮਸੀਤਾਂ, ਮੰਦਿਰਾਂ ਦੇ ਵਿੱਚ ਰੱਬ ਆ, ਇਹਦੇ ਥਰੂ ਜਾਓ। ਅਸੀਂ ਪੁਜਾਰੀਆਂ ਕੋਟੇ ਕੋਲ ਗਏ, ਗ੍ਰੰਥੀ ਕੋਟੇ ਕੋਲ ਗਏ, ਉਹਨਾਂ ਨੂੰ ਪੁੱਛਿਆ ਕਿ ਕਿਵੇਂ ਮਿਲਦਾ ਆ। ਹਰੇਕ ਦੀ ਡੈਫੀਨੇਸ਼ਨ, ਹਰੇਕ ਨੇ ਪਾਉਣ ਦਾ ਤਰੀਕਾ ਵੱਖਰਾ ਵੱਖਰਾ ਦੱਸਿਆ ਆ। ਹੁਣ ਜਿਹੜੀ ਮੈਂ ਨੌਲੇਜ ਦੀ ਗੱਲ ਕਰਦਾ, ਨੌਲੇਜ ਇਹੀ ਹੈ ਨਾ ਕਿ ਕਿਸੇ ਨੇ ਪਹਿਲਾਂ ਐਕਸਪੀਰੀਐਂਸਸ ਕੀਤੇ ਸੀਗੇ। ਐਕਸਪੀਰੀਐਂਸ ਦੇ ਵਿੱਚੋਂ ਜਿਹੜੀ ਵੀ ਉਹਨਾਂ ਨੇ ਇਨਫੋਰਮੇਸ਼ਨ ਕਲੈਕਟ ਕੀਤੀ ਹੈ, ਉਹਨੂੰ ਇੱਕ ਜਾਂ ਫੈਕਟ ਬਣਾ ਲਏ ਜਾਂ ਬਿਲੀਵਸ ਬਣਾ ਲਏ। ਬਣਾ ਕੇ ਫਿਰ ਉਹਨਾਂ ਨੂੰ ਇੱਕ ਕਾਪੀ ਪੈਨ ਸਟਰਕਚਰ ਦੇ ਵਿੱਚ ਲਿਖਿਆ ਗਿਆ, ਪੈਰਾਮੀਟਰਸ ਕ੍ਰੀਏਟ ਕਰਕੇ ਉਹਨੂੰ ਫਿਰ ਐਜੂਕੇਸ਼ਨ ਦੇ ਰੂਪ 'ਚ ਲੋਕਾਂ ਨੂੰ ਸਿਖਾਇਆ ਗਿਆ। ਹੁਣ ਇੱਕ ਮੈਂ ਸਿੰਪਲ ਜੀ ਗੱਲ ਕਰਦਾ ਆ, ਨਾਓ ਇਹਨਾਂ ਪੈਰਾਮੀਟਰ ਥਰੂ ਹੀ ਰੱਬ ਨੂੰ ਪਾਉਣ ਦੀ ਚਾਹਤ ਲਈ ਫਿਰਦੇ ਆ। ਬਾਉਂਡਰੀਜ਼ ਕ੍ਰੀਏਟ ਅਸੀਂ ਕਰ ਲਈਆਂ। ਕਦੇ ਰੱਬ ਵੀ ਬਾਉਂਡਰੀਜ਼ ਕ੍ਰੀਏਟ ਕਰਨਾ ਮਿਲਿਆ? ਫਿਰ ਜੇ ਉਹਦੇ ਨਾਲ ਰੱਬ ਮਿਲਦਾ ਤਾਂ ਫਿਰ ਮਿਲਣਾ ਵੀ ਚਾਹੀਦਾ ਨਾ, ਰਾਈਟ? ਫਿਰ ਤੁਸੀਂ ਉਹ ਕਰ ਵੀ ਤਾਂ ਰਹੇ ਹੋ, ਫਿਰ ਮਿਲਦਾ ਕਿਉਂ ਨਹੀਂ ਹੈਗਾ? ਚੀਜ਼ਾਂ ਜੇ ਦੋ ਹੀ ਹੁੰਦੀਆਂ ਨੇ ਨਾ। ਇੱਕ ਕੀ ਹੁੰਦੀ ਹੈ ਕਿ ਜਾਂ ਮਿਲ ਗਿਆ ਜਾਂ ਨਹੀਂ ਮਿਲਿਆ। ਰੱਬ ਬਾਰੇ ਮੈਂ ਫਿਰ ਗੱਲ ਕਰਾਂਗਾ, ਇਹ ਚੀਜ਼ ਬਾਰੇ ਗੱਲ ਕਰਨੀ ਬੜੀ ਜ਼ਰੂਰੀ ਹੈ। ਪਰ ਹਾਲ ਦੀ ਘੜੀ ਮੈਂ ਸਿਰਫ ਇਹ ਗੱਲ ਕਰਦਾ ਸੀਗਾ ਕਿੱਦਾਂ ਇੱਕ ਨਿੱਕਾ ਜਿਹਾ ਜਿਹੜਾ ਹੀ ਰੱਬ ਦਾ ਟੌਪਿਕ ਕ੍ਰੀਏਟ ਕੀਤਾ ਆ, ਉਹਨੂੰ ਪਾਉਣ ਵਾਸਤੇ ਜਿਹੜੀ ਸਾਡੀ ਐਜੂਕੇਸ਼ਨ ਹੈ, ਉਹਦੇ ਪੈਰਾਮੀਟਰਸ ਇਹ ਨੇ, ਉਹਦੇ ਥਰੂ ਅਸੀਂ ਰੱਬ ਨੂੰ ਪਾਉਣ ਦੀ ਚਾਹਤ ਤੇ ਲਈ ਫਿਰਦੇ ਆ। ਨੌਲੇਜ ਕੀ ਹੈ? ਕਾਮਨ ਹੀ ਹੈ। ਐਜੂਕੇਸ਼ਨ ਕੀ ਹੈ? ਉਹ ਕਾਮਨ ਹੀ ਹੈ। ਪਰ ਹੁਣ ਗੱਲ ਤਾਂ ਉਹੀ ਹੈ, ਜੇ ਅਸੀਂ ਐਜੂਕੇਟ ਕਰਾਂਗੇ, ਉਹ ਪੈਰਾਮੀਟਰਸ ਨਾਲ ਐਜੂਕੇਟ ਕਰਾਂਗੇ, ਉਹ ਬਾਉਂਡਰੀਜ਼ ਨਾਲ ਐਜੂਕੇਟ ਕਰਾਂਗੇ, ਤੇ ਉਹਦੀ ਨੌਲੇਜ ਵੀ ਤਾਂ ਫਿਰ ਬਾਉਂਡਰੀਜ਼ ਵਾਲੀ ਹੋਊਗੀ ਨਾ। ਜਿਹੜੇ ਸਾਡੇ ਪੈਰਾਮੀਟਰਸ ਨੇ, ਇਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਕਿਵੇਂ ਇਹ ਐਜੂਕੇਸ਼ਨ ਜਿਹੜੀ ਪੈਰਾਮੀਟਰਸ ਦੇ ਵਿੱਚ ਬਣੀ ਹੋਈ ਹੈ, ਜਿਹੜੀ ਬਾਉਂਡਰੀਜ਼ ਦੇ ਵਿੱਚ ਬਣੀ ਹੋਈ ਹੈ, ਇਹ ਰੀਅਲ ਐਜੂਕੇਸ਼ਨ ਹੈ ਕਿ ਨਹੀਂ ਹੈ? ਐਜੂਕੇਸ਼ਨ ਦਾ ਮਤਲਬ ਕੀ ਹੈ? ਮੈਂ ਇਹ ਗੱਲ ਇਮੇਜਿਨੇਸ਼ਨ ਤੋਂ ਸ਼ੁਰੂ ਕੀਤੀ ਸੀਗੀ, ਉਹਦੇ ਮੈਂ ਰੋਕਿਆ। ਉਹਦੇ ਮੈਂ ਇੱਕ ਚੀਜ਼ ਦਾ ਇਹ ਆਨਸਰ ਨਹੀਂ ਦਿੱਤਾ ਹੈਗਾ ਕਿ ਅਸੀਂ ਇਮੇਜਿਨ ਕਿਉਂ ਕਰਦੇ ਹਾਂ, ਉਹਦੇ ਵਿੱਚ ਸਾਨੂੰ ਇੱਕ ਲੱਭਦਾ ਕੀ ਹੈ। ਉਹ ਮੈਂ ਤਾਂ ਨਹੀਂ ਦਿੱਤਾ ਹੈਗਾ ਬਿਕੋਜ਼ ਹਜੇ 3 ਚੀਜ਼ਾਂ 4 ਚੀਜ਼ਾਂ ਹੋਰ ਨੇ ਜਿਹੜੀਆਂ ਸਾਨੂੰ ਉਸ ਪਾਸੇ ਲੈ ਕੇ ਜਾਂਦੀਆਂ। ਇਮੇਜਿਨ ਕੱਲਾ ਐ ਬੈਠੇ ਤੇ ਨਹੀਂ ਹੋ ਜਾਂਦਾ। ਉਹ ਕਿਵੇਂ ਇਮੇਜਿਨ ਹੁੰਦਾ ਹੈ? ਉਹ ਇਮੇਜਿਨ ਹੁੰਦਾ ਕਿ ਸਾਡੀ ਨੌਲੇਜ ਹੈ, ਜਿੰਨੀ ਸਾਡੀ ਨੌਲੇਜ ਹੈ, ਸਿਖਾਇਆ ਗਿਆ ਸਾਡੀ ਐਜੂਕੇਸ਼ਨ ਕੀ ਹੈ। ਹੁਣ ਐਜੂਕੇਸ਼ਨ ਜੇ ਸੈੱਟ ਆ, ਨੌਲੇਜ ਸੈੱਟ ਆ, ਤਾਂ ਸੈੱਟ ਬਲੀਫਸ ਵੀ ਤਾਂ ਬਣਨਗੇ ਨਾ। ਹੁਣ ਜਿੰਨਾ ਚਿਰ ਇਹਦੇ ਬਾਰੇ ਆਪਾਂ ਗੱਲ ਨਹੀਂ ਕਰਾਂਗੇ, ਮੈਨੂੰ ਇਹ ਲੱਗਦਾ ਆ ਉਹਨਾਂ ਚਿਰ ਮੈਨੂੰ ਇਮੇਜਿਨੇਸ਼ਨ ਦਾ ਦੱਸਣਾ ਜ਼ਰੂਰੀ ਨਹੀਂ ਸੀ ਬਣਦਾ ਹੈਗਾ ਕਿ ਇਹ ਸਾਡੀ ਇਮੇਜਿਨੇਸ਼ਨ ਸਾਨੂੰ ਦਿੰਦੀ ਕੀ ਹੈ। ਇੱਕ ਗੱਲ ਸਮਝਣੀ ਬੜੀ ਜ਼ਰੂਰੀ ਹੈ, ਸੈੱਟ ਬਾਉਂਡਰੀਜ਼। ਉਹਦੇ ਥਰੂ ਜਿਹੜੀ ਵੀ ਚੀਜ਼ਾਂ ਸੋਨੇ ਤੁਸੀਂ ਦਿਮਾਗ ਦੇ ਵਿੱਚ ਬਿਠਾਈ ਬੈਠੇ ਹੋ, ਚਾਹੇ ਉਹ ਰੱਬ ਦਾ ਵਿਸ਼ਾ ਹੋਵੇ, ਚਾਹੇ ਉਹ ਕਿਸੇ ਹੋਰ ਚੀਜ਼ ਦਾ ਵਿਸ਼ਾ ਹੋਵੇ, ਉਹ ਬਲੀਫਸ ਨੇ, ਫੈਕਟਸ ਨਹੀਂ ਹੈਗੇ। ਫੈਕਟ ਕੀ ਹੁੰਦਾ ਆ? ਸੱਚ। ਸੱਚ ਨੂੰ ਕੋਈ ਕਿੱਦਾਂ ਡਿਫਾਈਨ ਕਰ ਸਕਦਾ ਆ? ਉਹਦਾ ਰੱਬ ਨੂੰ ਕੋਈ ਕਿੱਦਾਂ ਡਿਫਾਈਨ ਕਰ ਸਕਦਾ ਆ? ਸਾਡੀ ਮੂਰਖਤਾ ਆ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਡਿਫਾਈਨ ਕਰਦੇ ਪਏ ਆ। ਐਜੂਕੇਸ਼ਨ ਕੀ ਹੈ? ਜਦ ਮੈਂ ਐਜੂਕੇਸ਼ਨ ਦਾ ਨਾਮ ਲੈਣਾ ਤਾਂ ਸਟ੍ਰੇਟ ਅਵੇ ਆਪਣਾ ਦਿਮਾਗ ਕਿੱਥੇ ਜਾਂਦਾ ਆ? ਸਕੂਲ ਦੇ ਵਿੱਚ, ਕਾਲਜਿਸ ਦੇ ਵਿੱਚ ਜਿਹੜੀ ਸਾਨੂੰ ਪੜ੍ਹਾਈ ਉੱਥੇ ਪੜ੍ਹਾਈ ਜਾਂਦੀ ਹੈ। ਬਟ ਸਰਫੇਸ ਲੈਵਲ ਤੇ ਡੀਪ ਰੂਟਡ ਲੈਵਲ ਦੀ ਗੱਲ ਮੈਂ ਕਰਦਾ ਹਾਂ। ਸਰਫੇਸ ਲੈਵਲ ਇਹ ਜਿਹੜਾ ਸਕੂਲਾਂ 'ਚ ਹੁੰਦਾ ਹੈ, ਜਿਹੜਾ ਡੀਪ ਰੂਟਡ ਲੈਵਲ ਉਹ ਸਾਡੇ ਘਰੋਂ ਸ਼ੁਰੂ ਹੁੰਦਾ ਹੈ। ਜਦੋਂ ਅਸੀਂ ਜਨਮ ਲੈਂਦੇ ਆ ਉਦੋਂ ਸ਼ੁਰੂ ਹੁੰਦਾ ਹੈ। ਐਜੂਕੇਸ਼ਨ ਕੀ ਹੁੰਦੀ ਹੈ? ਜਿਹੜੀ ਸਾਡੀ ਨੌਲੇਜ ਆ, ਜਿਹੜੇ ਸਾਡੇ ਮਾਪਿਓ ਨੇ ਪਹਿਲਾਂ ਚੀਜ਼ਾਂ ਕੀਤੀਆਂ, ਕਿਉਂਕਿ ਚੱਲਦੇ ਹੈ ਸਾਰੇ ਥਾਟ ਪ੍ਰੋਸੈਸ ਥਰੂ ਆ। ਥਾਟ ਪ੍ਰੋਸੈਸ ਥਰੂ ਚੱਲ ਕੇ ਉਹਦੇ ਵਿੱਚ ਰਿਜ਼ਲਟ ਸਾਡੇ ਸੇਮ ਹੁੰਦੇ ਆ। ਹੁਣ ਜਦੋਂ ਕੋਈ ਥਾਟ ਪ੍ਰੋਸੈਸ ਦੀ ਗੱਲ ਕਰਦਾ ਆ, ਉਹਦੇ ਥਰੂ ਇਹ ਗੱਲਾਂ ਕਰਦਾ ਆ, ਤਾਂ ਪਹਿਲਾਂ ਇਹ ਵੇਖੋ ਕਿ ਹਰ ਕੋਈ ਐਕਸਪੀਰੀਅੰਸ ਦੇ ਥਰੂ ਗੇਨ ਕੀਤੀ ਹੋਈ ਨੌਲੇਜ ਨੂੰ ਐਜੂਕੇਸ਼ਨ ਵਿੱਚ ਕਨਵਰਟ ਕਰਕੇ ਅੱਗੇ ਬੁੱਕਸ ਥਰੂ, ਸਕੂਲਸ ਥਰੂ, ਕੰਡੀਸ਼ਨਿੰਗ ਥਰੂ, ਅੱਗੇ ਪ੍ਰੋਗਰਾਮਿੰਗ ਥਰੂ, ਬਲੀਵਸ, ਥਾਟ ਥਰੂ, ਉਹਨਾਂ ਚੀਜ਼ਾਂ ਥਰੂ ਇਹ ਸਾਨੂੰ ਫਿਰ ਸਿਖਾਈ ਜਾਂਦੀ ਹੈ। ਜਿਹੜੀ ਚੀਜ਼ ਮਾਪਿਓ ਨੇ ਸਿੱਖੀ ਹੈ ਉਹ ਸਾਨੂੰ ਜਨਮ ਤੋਂ ਸਿਖਾਉਂਦੇ ਆ। ਮੈਂ ਪੰਜਾਬੀ ਕਲਚਰ ਤੋਂ ਆ, ਮੈਨੂੰ ਪਤਾ ਹੈ ਕਿ ਜਦੋਂ ਜਵਾਕ ਜੰਮਦਾ ਉਹਨੂੰ ਗੁੜਤੀ ਦਿੱਤੀ ਜਾਂਦੀ ਹੈ, ਨਿੱਕੀ ਨਿੱਕੀ ਗੱਲ ਉਹਨੂੰ ਸਿਖਾਈ ਜਾਂਦੀ ਹੈ। ਸਾਨੂੰ ਹੋਰ ਕਿਸੇ ਤਰ੍ਹਾਂ ਦੀ ਗਰੋਥ ਦਾ ਪਤਾ ਹੀ ਨਹੀਂ ਹੈਗਾ, ਸਿਖਾਉਣ ਵਾਲੀ ਗਰੋਥ ਦਾ ਹੀ ਪਤਾ ਆ। ਹੁਣ ਜਿਹੜੇ ਮਾਪਿਓ ਨੇ ਸਿਖਾ ਰਹੇ ਆ, ਉਹਨਾਂ ਦੀ ਨੌਲੇਜ ਤੇ ਕੰਪਲੀਟ ਪਹਿਲਾਂ ਹੀ ਨਹੀਂ ਹੈਗੀ, ਕਿਉਂਕਿ ਉਹਦੇ ਆਪ ਕੌਨਫਲਿਕਟ ਦੇ ਵਿੱਚ ਤੁਰੇ ਫਿਰਦੇ ਆ, ਉਹਦੇ ਆਪ ਆਪਣੇ ਸਿਆਪਿਆਂ ਦੇ ਵਿੱਚ ਤੁਰੇ ਫਿਰਦੇ ਆ। ਸੋਸਾਇਟੀ ਜਿਹੜੇ ਲੋਕ ਸਾਡੇ ਰਿਸ਼ਤੇਦਾਰ ਆ, ਉਹ ਵੀ ਉਸੇ ਸਿਆਪਿਆਂ ਦੇ ਵਿੱਚ ਤੁਰੇ ਫਿਰਦੇ ਆ। ਸਿੱਖਣਾ ਬੱਚੇ ਨੇ ਕੀ ਹੈ? ਬੱਚੇ ਨੂੰ ਤੁਸੀਂ ਆਪਣੇ ਵਰਗੀ ਇੱਕ ਅਨਦਰ ਕਾਪੀ ਕ੍ਰੀਏਟ ਕਰ ਰਹੇ ਹੋ। ਜੋ ਤੁਸੀਂ ਹੋ ਉਹੀ ਤੁਹਾਡਾ ਬੱਚਾ ਆ। ਐਜੂਕੇਸ਼ਨ ਉਹੀ ਹੈ ਨਾ, ਸੈਟ ਪੈਰਾਮੀਟਰ ਥਰੂ ਜੋ ਅਸੀਂ ਨੌਲੇਜ ਨੂੰ ਬਲੀਵਸ ਦੇ ਵਿੱਚ ਕਨਵਰਟ ਕੀਤਾ ਹੈ, ਉਹ ਸਾਨੂੰ ਸਿਖਾਈ ਜਾਂਦੀ ਹੈ। ਇਹੀ ਐਜੂਕੇਸ਼ਨ
ਐਜੂਕੇਸ਼ਨ ਆ। ਹੁਣ ਇੱਕ ਨਿੱਕੀ ਜਿਹੀ ਐਗਜ਼ਾਮਪਲ ਆ, 10 ਸਾਲ ਦਾ ਇੱਕ ਜਵਾਕ ਆ, ਪਿਓ ਉਹਦਾ ਸਾਰਾ ਦਿਨ ਕੰਮ ਕਰਦਾ, ਸ਼ਾਮ ਨੂੰ ਘਰੇ ਆ ਕੇ दारू ਪੀਂਦਾ, ਸ਼ਰਾਬੀ ਹੋ ਕੇ ਉਹਦੀ ਜਵਾਕ ਦੀ ਮਾਂ ਨੂੰ ਕੁੱਟਦਾ, ਖਾਣਾ ਭਗਾ ਕੇ ਪਰੇ ਮਾਰਦਾ। ਬੱਚਾ ਵੇਖ ਰਿਹਾ ਆ, ਉਹੀ ਮਾਂ ਸਾਰਾ ਦਿਨ ਜਿਹਨੇ ਕੰਮ ਕੀਤਾ ਆ, ਛਿੱਤਰ ਰਾਤ ਨੂੰ ਖਾ ਕੇ ਸਵੇਰੇ 4 ਵਜੇ ਉੱਠਦੀ ਹੈ, ਨਾਲ ਜਵਾਕ ਨੂੰ ਵੀ ਉਠਾਉਂਦੀ ਹੈ, ਰੱਬ ਦਾ ਨਾਮ ਲੈਂਦੀ ਹੈ, ਜਵਾਕ ਨੂੰ ਦੱਸਦੀ ਹੈ ਕਿ ਰੱਬ ਸਭ ਠੀਕ ਕਰੂਗਾ। ਜਵਾਕ ਫਿਰ ਵੇਖ ਰਿਹਾ, ਉਹੀ ਮਾਂ ਕਹਿੰਦੀ ਹੈ ਕਿ ਚੱਲ ਤੈਨੂੰ ਮੈਂ ਸਕੂਲ ਛੱਡ ਕੇ ਆਵਾਂ, ਰਾਹ 'ਚ ਗੁਰਦੁਆਰਾ ਆਉਂਦਾ, ਮੱਥਾ ਟੇਕ ਲੈ। ਜਿੱਦਣ ਟੇਕਦਾ ਆ ਉਦੋਂ ਪਿੰਡ ਦੇ ਬੰਦੇ ਗੁਰਦੁਆਰੇ ਦੇ ਗ੍ਰੰਥੀ ਨੂੰ ਕੁੱਟ ਰਹੇ ਹੁੰਦੇ ਆ, ਕਿਉਂਕਿ ਉਹਨੇ ਕਿਸੇ ਜਨਾਨੀ ਤੇ ਮਾੜੀ ਅੱਖ ਰੱਖੀ ਸੀਗੀ। ਬੱਚਾ ਫਿਰ ਵੇਖ ਰਿਹਾ, ਉਹੀ ਬੱਚਾ ਹੁਣ ਉੱਥੋਂ ਸਕੂਲ ਜਾਂਦਾ ਆ, ਸਕੂਲ ਜਾ ਕੇ ਆਪਣੀ ਟੀਚਰ ਨੂੰ ਵੇਖਦਾ ਆ, ਜਿਹੜੀ ਕਿ ਬੜੇ ਗਰੀਬ ਘਰ ਤੋਂ ਆ। ਉਹਦਾ ਘਰ ਵਾਲਾ ਉਹਨੂੰ ਸਾਈਕਲ ਛੱਡਣ ਆਉਂਦਾ ਆ, ਉਹਨਾਂ ਦੇ ਮੂੰਹ ਤੇ ਮੁਸਕਰਾਹਟ ਨੂੰ ਵੇਖਦਾ ਆ। ਉਹੀ ਬੱਚਾ 2 ਘੰਟੇ ਬਾਅਦ ਆਪਣੀ ਪ੍ਰਿੰਸੀਪਲ ਨੂੰ ਫੋਨ ਤੇ ਗੱਲ ਕਰਦੇ ਸੁਣਦਾ ਆ, ਜਿਹੜੀ ਕਿ PhD ਮਾਸਟਰਸ ਕਰੀ ਫਿਰਦੀ ਹੈ, ਉਹ ਆਪਣੇ ਖਸਮ ਨੂੰ ਗਾਲਾਂ ਕੱਢ ਰਹੀ ਹੁੰਦੀ ਹੈ ਫੋਨ ਤੇ। ਬੱਚਾ ਫਿਰ ਵੇਖ ਰਿਹਾ ਆ। ਬੱਚੇ ਨੂੰ ਐਜੂਕੇਟ ਕਰਨ ਵਾਲੇ ਜਿਹੜੇ ਵੀ ਪਰਸਨ ਇਹਦੀ ਐਜੂਕੇਸ਼ਨ ਦੇ ਵਿੱਚ ਇਨਵੋਲਵ ਨੇ, ਉਹ ਉਹਨੂੰ ਕੀ ਸਹੀ ਐਜੂਕੇਟ ਕਰ ਰਹੇ ਆ ਕਿ ਨਹੀਂ ਕਰ ਰਹੇ। ਕਿ ਬੱਚੇ ਦਾ ਘਰੋਂ ਸਕੂਲ ਜਾਣਾ ਹੀ ਐਜੂਕੇਸ਼ਨ ਹੈ, ਸਕੂਲ ਦੇ ਵਿੱਚ ਕਲਾਸਾਂ ਦੇ ਵਿੱਚ ਬਹਿਣਾ ਹੀ ਐਜੂਕੇਸ਼ਨ ਹੈ, ਜੋ ਵੇਖ ਰਿਹਾ ਹੈ, ਅਬਜ਼ਰਵ ਕਰ ਰਿਹਾ, ਉਹ ਐਜੂਕੇਸ਼ਨ ਨਹੀਂ ਹੈਗੀ। all of this what has happened in one day, from father beating his mom, praying in the morning, mom going to temple, the priest getting beaten up by people, his teacher, his principal, all of that is happening is going to affect the little child, right? ਹੁਣ ਇਹ ਵੇਖੋ ਕਿ ਬੱਚੇ ਦੇ ਇਹਦਾ ਇਫੈਕਟ ਕੀ ਪੈਣਾ। ਉਹਨੂੰ ਆਪਾਂ ਇੱਧਰ ਰੱਖ ਕੇ ਹਰੇਕ ਪਰਸਨਲ ਜਿਹੜਾ ਕਰੈਕਟਰ ਆ ਉਹਨੇ ਬਾਰੇ ਵੇਖਿਆ ਸੋਚਿਆ ਜਾਵੇ। ਪਿਓ ਕਹਿ ਰਿਹਾ ਹੈ ਕਿ ਮੈਂ ਸਾਰਾ ਦਿਨ ਥੱਕ ਕੇ ਘਰੇ ਆਉਣਾ, ਮੈਂ ਦਾਰੂ ਪੀ ਸਕਦਾ। ਮਾਂ ਕਹਿ ਰਹੀ ਹੈ ਤੂੰ ਚਾਹੇ ਕੁੱਟ ਵੀ ਲੈ, ਪਰ ਮੈਂ ਸਵੇਰੇ ਉੱਠ ਕੇ ਰੱਬ ਦਾ ਨਾਮ ਜਪਣਾ, ਰੱਬ ਅੱਗੇ ਅਰਦਾਸ ਕਰਨੀ ਹੈ ਕਿ ਤੈਨੂੰ ਠੀਕ ਕਰ ਦੇ। ਫਿਰ ਇੱਕ ਗੁਰਦੁਆਰੇ ਦਾ ਗ੍ਰੰਥੀ ਹੈ ਜਿਹੜਾ ਕਿ ਪਾਠ ਕਰਦਾ ਆ, ਪਰ ਉਹਦਾ ਕੀ ਹੈ, ਉਹਦੀ ਨੀਅਤ ਹਜੇ ਵੀ ਮਾੜੀ ਹੈ। ਇੱਕ ਸਕੂਲ ਦੀ ਮੈਡਮ ਆ ਜਿਹੜੀ ਕਿ ਗਰੀਬ ਘਰ ਤੋਂ ਹੈ, ਸਾਈਕਲ ਤੇ ਉਹਦਾ ਘਰ ਵਾਲਾ ਛੱਡਣ ਉਹਨੂੰ ਆਉਂਦਾ ਆ, ਪਰ ਉਹ ਇੰਨੇ 'ਚ ਹੀ ਖੁਸ਼ ਹੈ। ਸਕੂਲ ਦੀ ਪ੍ਰਿੰਸੀਪਲ ਆ, ਉਹ ਆਪਣੇ ਖਸਮ ਨੂੰ ਗਾਲਾਂ ਕੱਢ ਰਹੀ ਹੈ। ਗੱਲ ਸਿਰਫ ਮੈਂ ਇਹ ਕਰਨੀ ਚਾਹੁੰਦਾ ਕਿ ਜੇ ਐਜੂਕੇਸ਼ਨ ਇਹ ਹੈ, ਤਾਂ ਫਿਰ ਜਿਹੜੇ ਐਜੂਕੇਟਰ ਆ, ਜਿਹੜੇ ਉਹਨਾਂ ਦੇ ਟੀਚਰ ਆ, ਜਿਹੜੇ ਮਾਪਿਓ ਆ, ਉਹਦੇ ਆਪ ਕੌਨਫਲਿਕਟ ਦੇ ਵਿੱਚ ਨੇ। ਹੁਣ ਉਸ ਬੱਚੇ ਨੇ ਕੀ ਸਿੱਖਣਾ ਹੈ? ਕੌਨਫਲਿਕਟ ਹੀ ਸਿੱਖਣਾ ਹੈ ਨਾ। ਕੀ ਸਿੱਖੇਗਾ ਆਪਣੇ ਪਿਓ ਤੋਂ ਕਿ ਹਾਂ ਮੈਂ ਆਪਣੀ ਘਰ ਵਾਲੀ ਨੂੰ ਕੁੱਟ ਸਕਦਾ? ਕੀ ਸਿੱਖੇਗਾ ਮਾਂ ਤੋਂ ਕਿ ਯਾਰ ਕੁੱਟ-ਕੱਟ ਖਾ ਲਓ, ਪਰ ਰੱਬ ਵੇਖਦਾ, ਰੱਬ ਨੇ ਆਪਣੇ ਆਪ ਸਭ ਕੁਝ ਠੀਕ ਕਰ ਦਿੰਦਾ, ਨਾਮ ਜਪੀ ਚੱਲੋ। ਉਹ ਗ੍ਰੰਥੀ ਤੋਂ ਕੀ ਸਿੱਖਦਾ ਹੈ? ਚਾਹੇ ਪਾਠ ਕਰੀ ਚੱਲੋ ਸਾਰਾ ਦਿਨ 24 ਘੰਟੇ, ਪਰ ਨੀਅਤ ਫਿਰ ਮਾੜੀ ਰੱਖੋ, ਕੋਈ ਗੱਲ। ਫਿਰ ਆਪਣੇ ਸਕੂਲ ਦੀ ਟੀਚਰ ਤੋਂ ਕੀ ਸਿੱਖਦਾ ਹੈ ਕਿ ਚਾਹੇ ਉਹਦੇ ਕੋਲ ਪੈਸੇ ਹੈਗੇ ਚਾਹੇ ਨਹੀਂ ਹੈਗੇ, ਉਹਨੇ ਕੋਲ ਗਰੀਬੀ ਦਾ ਦਾਵਾ ਆ, ਉਹ ਫਿਰ ਸਾਈਕਲ ਵਾਲੀ ਜ਼ਿੰਦਗੀ ਦੇ ਵਿੱਚ ਹੀ ਖੁਸ਼ ਨੇ। ਸਕੂਲ ਦੀ ਪ੍ਰਿੰਸੀਪਲ ਤੋਂ ਕੀ ਸਿੱਖਦਾ ਆ ਕਿ ਜਿਹੜੀ ਪੜ੍ਹਾਈ ਤੂੰ ਕੀਤੀ ਹੈ, ਨਹੀਂ ਮੈਂ ਪੜ੍ਹਾਈ ਹੋਰ ਵੀ ਕਰ ਲਾਂਗਾ, PhD ਮਾਸਟਰਸ ਕਰ ਲਾਂਗਾ, ਪਰ ਮੇਰੇ ਕੋਲ ਬੋਲਣ ਦਾ ਤਰੀਕਾ, ਪਿਆਰ ਕਰਨ ਦਾ ਤਰੀਕਾ ਨਹੀਂ ਮੈਨੂੰ ਸਮਝ ਆਉਣਾ ਹੈਗਾ। ਡੂ ਯੂ ਸੀ ਵਾਟ ਆਈ ਐਮ ਟਾਕਿੰਗ ਅਬਾਊਟ? ਸਾਰੇ ਐਜੂਕੇਟਰ ਜਿੰਨੇ ਵੀ ਉਹਨੂੰ ਐਜੂਕੇਟ ਕਰਨ ਤੇ ਲੱਗੇ ਹੋਏ ਆ, ਉਹ ਤੇ ਆਪ ਸਿਆਪੇ ਕਰ ਰਹੇ ਆ ਆਪਣੇ। ਇੱਕ ਟੀਚਰ ਦਾ ਸਹੀ ਹੋਣਾ ਕਿੰਨਾ ਜ਼ਰੂਰੀ ਹੈ। ਇਹਨਾਂ ਗੱਲਾਂ ਨੂੰ ਜਦ ਮੈਂ ਸੋਚਦਾ, ਆਈ ਐਮ ਅਗੇਂਸਟ ਆਲ ਆਫ ਦਿਸ। ਇਦਾਂ ਦੀ ਐਜੂਕੇਸ਼ਨ ਨਹੀਂ ਚਾਹੀਦੀ ਹੈਗੀ। ਮੈਨੂੰ ਇਹ ਗੱਲ ਕੋਈ ਸਮਝਾਵੇ ਕਿ ਐਜੂਕੇਸ਼ਨ ਕਿੱਦਾਂ ਬਾਉਂਡਰੀਜ਼ ਦੇ ਵਿੱਚ ਆਉਂਦੀ ਹੈ। ਕਿੱਦਾਂ ਆਪਾਂ ਨੂੰ ਕਹਿ ਦਿੰਦੇ ਆ ਕਿ ਆਹ ਕਲਾਸ ਦੇ ਵਿੱਚ ਆਹ ਕਰ ਲੈ, ਦੂਜੀ ਕਲਾਸ ਦੇ ਵਿੱਚ ਇਹ ਕਰ ਲੈ, ਤੀਜੀ ਕਲਾਸ ਦੇ ਵਿੱਚ ਇਹ ਕਰ ਲੈ। ਕੌਣ ਪੈਰਾਮੀਟਰਸ ਨੂੰ ਬਣਾ ਰਿਹਾ? ਉਹ ਜੋ ਖੁਦ ਕੌਨਫਲਿਕਟ ਦੇ ਵਿੱਚ ਨੇ, ਉਹ ਜਿਨ੍ਹਾਂ ਨੂੰ ਐਜੂਕੇਟ ਕਰਨ ਦੀ ਹੋਰ ਲੋੜ ਆ। ਕੌਣ ਕਿਹਨੂੰ ਐਜੂਕੇਟ ਕਰ ਰਿਹਾ? ਇੱਕ ਸਕੂਲ ਦਾ ਟੀਚਰ ਬੱਚੇ ਨੂੰ ਕਰ ਰਿਹਾ ਕਿ ਬੱਚਾ ਟੀਚਰ ਨੂੰ ਕਰ ਰਿਹਾ? ਜਿਹਦੇ ਕੋਲ ਇਹ ਸ਼ਮਤਾ ਹੀ ਨਹੀਂ ਹੈਗੀ ਆਪਣੇ ਐਂਗਰ ਨੂੰ ਕੰਟਰੋਲ ਕਰਨ ਦੀ, ਉਹਨੇ ਬੱਚੇ ਨੂੰ ਕੀ ਸਿਖਾਉਣਾ ਆ? ਜਿਹੜੀ ਐਜੂਕੇਸ਼ਨ ਨੌਲੇਜ ਇਹ ਚੀਜ਼ਾਂ ਆ, ਇਹ ਹੈਜ਼ ਟੂ ਬੀ ਬਿਗ ਵਾਈਡ। ਹੁਣ ਇਹ ਚੀਜ਼ ਕਿੱਦਾਂ ਪੋਸੀਬਲ ਹੈ? ਪੋਸੀਬਲ ਤੇ ਇਹੀ ਹੈ ਨਾ ਕਿ ਇਹਨੂੰ ਅਸੀਂ ਇੱਕ ਦਾਇਰੇ ਚੋਂ ਕੱਢੀਏ। ਦਾਇਰੇ ਵਿੱਚ ਰਹਿ ਕੇ ਕਦੇ ਅਸੀਂ ਕੁਝ ਸਿੱਖ ਨਹੀਂ ਸਕਦੇ ਹੈਗੇ। ਉਹਦੇ ਵਿੱਚ ਸਾਰਾ ਕੁਝ ਸੈੱਟ ਹੀ ਹੋਊਗਾ। ਜਿਹੜੀ ਚੀਜ਼ ਲਈ ਤੁਸੀਂ ਪਲੈਨਿੰਗ ਕਰ ਰਹੇ ਹੋ, ਉਹਦਾ ਸੈੱਟ ਰਿਜ਼ਲਟ ਹੋਊਗਾ। ਹੁਣ ਵੇਖੋ, ਸਕੂਲ ਅਸੀਂ ਭੇਜਦੇ ਆ ਬੱਚੇ ਨੂੰ ਸਿਰਫ ਉਹਦੇ ਕੈਰੀਅਰ ਵਾਸਤੇ ਕਿ ਵੱਡਾ ਹੋ ਕੇ ਪੈਸੇ ਕਮਾਏਗਾ। ਦੇਖੋ, ਸਾਡੀ ਬਦਕਿਸਮਤੀ ਹੈ ਕਿ ਅਸੀਂ ਐਜੂਕੇਸ਼ਨ ਨੂੰ ਸਿਰਫ ਕੈਰੀਅਰ ਨਾਲ ਜੋੜ ਰਹੇ ਹਾਂ। ਜਿਹੜਾ ਨਾਰਮਲ ਲਾਈਫ ਜਿਹਦੇ ਨਾਲ ਉਹਨੇ ਸਾਰੀ ਜ਼ਿੰਦਗੀ ਜੀਣੀ ਹੈ, ਉਹਦੇ ਬਾਰੇ ਕੋਈ ਸਕੂਲਾਂ ਵਿੱਚ ਪੜ੍ਹਾ ਹੀ ਨਹੀਂ ਰਿਹਾ ਹੈਗਾ। ਕੋਈ ਇਹਦੇ ਬਾਰੇ ਦੱਸ ਨਹੀਂ ਰਿਹਾ ਹੈਗਾ ਕਿ ਜੇ ਅੰਦਰੋਂ ਤੇਰਾ ਮਨ ਇਦਾਂ ਨਹੀਂ ਤੇ ਇਦਾਂ ਆ ਤਾਂ ਆ ਇਹਦੇ ਨਾਲ ਇਹ ਪ੍ਰੋਬਲਮਸ ਹੋਣੀਆਂ। ਕਿਉਂ ਇੰਨੇ ਸਕਸੈਸਫੁਲ ਲੋਕ, ਇੰਨੇ ਪੜ੍ਹੇ ਲਿਖੇ ਲੋਕ ਫਰੈਂਡ ਚ ਫਿਰ ਸੁਸਾਈਡ ਕਰਦੇ ਆ? ਇੱਥੇ ਪਤਾ ਹੀ ਨਹੀਂ ਕੀ ਚੱਲ ਰਿਹਾ। ਜਦ ਆਪਾਂ ਨੂੰ ਆਪਣੇ ਅੰਦਰ ਦਾ ਨਹੀਂ ਪਤਾ, ਤੁਹਾਨੂੰ ਤੁਹਾਡੇ ਮੈਕੈਨਿਜ਼ਮ ਦਾ ਨਹੀਂ ਪਤਾ, the way of living is totally wrong, then no such education is going to do anything good for you. You can send your kid to any school, waste as much as money you want, but end of the day if you are not teaching your kid कि real education ਹੈ ਕੀ, ਤਾਂ ਸਿਆਪਾ ਪਊਗਾ ਹੀ ਪਊਗਾ। ਜਦ ਮੈਂ ਇਹ ਗੱਲ ਕਰਦਾ ਹਾਂ ਕਿ ਐਜੂਕੇਸ਼ਨ ਲਿਮਿਟਲੈਸ ਹੋਣੀ ਚਾਹੀਦੀ ਹੈ, ਪੜ੍ਹਾਈ ਸਿੱਖਣਾ ਲਿਮਿਟਲੈਸ ਹੈ। ਸਾਡੀ ਮਾੜੀ ਕਰਤੂਤ ਕਿ ਆਹੀ ਸਿੱਖ ਹੋ ਕੇ ਸਿੱਖ ਦੇ ਮਤਲਬ ਨਾਲ ਜਾਣੂ ਨਹੀਂ ਹੈਗੇ। ਯੂ ਕੈਨ ਨਾਟ ਸਿੱਖ ਐਨੀਥਿੰਗ। ਤੁਸੀਂ ਕੁਝ ਸਿੱਖ ਨਹੀਂ ਸਕਦੇ ਜਿੰਨਾ ਚਿਰ ਤੁਹਾਡੇ ਦਿਮਾਗ ਦੇ ਵਿੱਚ ਸੈੱਟ ਪੈਰਾਮੀਟਰਸ, ਸੈੱਟ ਬਿਲੀਵਸ ਬੈਠੇ ਆ। ਉਹ ਸਿੱਖ ਕਿੱਥੋਂ ਹੋਊਗਾ? ਜੇ ਆਪਾਂ ਇੱਕ ਓਪਨ ਡਿਸਕਸ਼ਨ ਦੇ ਵਿੱਚ ਇੱਥੇ ਬਹਿ ਕੇ ਗੱਲ ਕਰ ਰਹੇ ਆ, ਮੈਂ ਆਪਣੇ ਦਿਮਾਗ ਦੇ ਵਿੱਚ ਪਹਿਲਾਂ ਹੀ ਬਣਾਈ ਫਿਰਦਾ ਆ ਕਿ ਮੈਂ ਇਦਾਂ ਆ, ਮੈਨੂੰ ਮੇਰੇ ਕਲਚਰ, ਰਿਲੀਜਨ ਇਹ ਸਿਖਾਇਆ, ਐਜੂਕੇਟ ਕੀਤਾ, ਮੇਰੀ ਟੀਚਰ ਨੇ ਮੈਨੂੰ ਇਹ ਸਿਖਾਇਆ, ਮੈਂ ਇਹ ਤੋਂ ਅੱਗੇ ਨਹੀਂ ਵਧਣਾ ਹੈਗਾ। ਤੇ ਫਿਰ ਤੂੰ ਮਾਂ ਦਾ ਸਿਰ ਸਿੱਖਣਾ? ਫਿਰ ਇਹੋ ਜਿਹੇ ਸਿੱਖ ਨੇ ਕੀ ਸਿੱਖਣਾ? ਕੰਸੈਪਟ ਇਹ ਹੈ, ਬੰਦਾ ਜੋ ਸਿੱਖਣ ਵਾਲਾ ਆ, ਉਹ ਵਿਦਆਊਟ ਐਨੀ ਬਿਲੀਵ ਇਨ ਹਿਸ ਹੈਡ,
ਵਿਦਆਊਟ ਐਨੀ ਪ੍ਰੀਸੈਟ ਐਜੂਕੇਸ਼ਨ ਨੌਲੇਜ, ਉਹ ਤੋਂ ਬਗੈਰ ਇੱਕ ਕਨਵਰਸੇਸ਼ਨ ਕਰੇ, ਇੱਕ ਡਿਸਕਸ਼ਨ ਕਰੇ, ਆਪਣੇ ਆਪ ਨਾਲ ਕਰੇ, ਬਗਾਨੇ ਲੋਕਾਂ ਨਾਲ ਕਰੇ, ਤਾਂ ਐਜੂਕੇਸ਼ਨ ਲਿਮਿਟਲੈਸ ਹੋਊਗੀ। ਉਹਦੇ ਵਿੱਚੋਂ ਜੋ ਬਾਹਰ ਆਊਗਾ ਉਹ ਲਿਮਿਟਲੈਸ ਹੋਊਗਾ। ਜਦ ਉਹ ਇੱਕ ਇਨਸਾਨ ਸਾਰਾ ਕੁਝ ਵੇਖਣ ਲਈ ਤਿਆਰ ਆ, ਉਹ ਸੈਟ ਪੈਰਾਮੀਟਰ ਵਾਲੀ ਐਜੂਕੇਸ਼ਨ ਨਹੀਂ, ਉਹ ਯੂਨੀਵਰਸ what is learning from that is your real education, that is how one should be educating themselves। ਜਿੰਨੇ ਵੀ ਟੀਚਰ ਬਾਹਰ ਬੈਠੇ ਆ, ਜਿਹੜੇ ਸਕੂਲਾਂ 'ਚ ਜਾਂਦੇ ਆ, ਜਿੰਨੇ ਵੀ ਮਾਪਿਓ ਆ, ਹੱਥ ਜੋੜ ਕੇ ਬੇਨਤੀ ਹੈ ਕਿ ਘਰ ਦੇ ਸਿਆਪਿਆਂ ਨੂੰ ਸਕੂਲ 'ਚ ਨਾ ਲੈ ਕੇ ਜਾਓ, ਘਰ ਦੇ ਸਿਆਪਿਆਂ ਨੂੰ ਬੱਚੇ ਅੱਗੇ ਨਾ ਸ਼ੋ ਕਰੋ। ਜੇ ਤੁਸੀਂ ਉਹਨੂੰ ਥਾਟ ਪ੍ਰੋਸੈਸ ਥਰੂ ਪੜ੍ਹਾ ਰਹੇ ਹੋ, ਉਹਨੇ ਉਹ ਚੀਜ਼ਾਂ ਤੁਹਾਡੀਆਂ ਪਿਕ ਕਰ ਲੈਣੀਆਂ, ਉਹ ਫਿਰ ਟਰੌਮਿਆਂ 'ਚ ਚਲੇ ਜਾਣਾ, ਉਹਨੇ ਕੁਝ ਹੋਰ ਨਵਾਂ ਨਹੀਂ ਸਿੱਖਣਾ। ਜੇ ਚੀਜ਼ ਕੋਈ ਬਲੈਂਕ ਤੁਹਾਡੇ ਅੱਗੇ ਰੱਖੀ ਗਈ ਹੈ, ਕਿਡ ਇਜ਼ ਬਲੈਂਕ, ਜਵਾਕ ਨੂੰ ਛੋਟੇ ਨੂੰ ਕੀ ਪਤਾ ਆ, ਉਹਨੂੰ ਦਾਰੂ ਵਾਲੇ এনवायरमेंट 'ਚ ਲੈ ਕੇ ਜਾਵਾਂਗੇ, ਉਹਨੂੰ ਦਾਰੂ ਹੀ ਤਾਂ ਪੀਣੀ ਆ, ਉਹਦੇ ਜਵਾਕ ਦਾ ਕੀ ਕਸੂਰ ਆ? ਜਵਾਕ ਥੋੜੀ ਕਹਿ ਰਿਹਾ ਕਿ ਚੱਲ ਹੁਣ ਵਿਆਹ ਚੱਲੀਏ। ਤੁਸੀਂ ਵਿਆਹ 'ਚ ਲੈ ਕੇ ਜਾ ਰਹੇ ਹੋ ਜਿੱਥੇ ਤੁਹਾਨੂੰ ਪਤਾ ਹੈ ਕਿ ਉੱਥੇ ਦਾਰੂ ਵਾਲੇ ਵੀ ਬੰਦੇ ਬੈਠੇ ਹੋਣੇ ਆ, ਉੱਥੇ ਇਹ ਵੀ ਬੰਦੇ ਬੈਠੇ ਹੋਣੇ। ਪ੍ਰੋਬਲਮ ਤੇਰੀ ਹੈ ਮਿੱਤਰਾ, ਜਵਾਕ ਦੀ ਥੋੜੀ ਹੈ। ਇਸ ਕਰਕੇ ਇਹ ਚੀਜ਼ਾਂ ਆਪਣੇ ਦਿਮਾਗ 'ਚ ਪਾਓ, ਥਾਟ ਪ੍ਰੋਸੈਸ ਤੋਂ ਬਾਹਰ ਨਿਕਲੋ, ਬੱਚੇ ਨੂੰ ਬਾਹਰ ਕੱਢੋ, ਉਹਨੂੰ what is ਦਾ ਮਤਲਬ ਦੱਸੋ, ਜੋ ਵੇਖ ਕੇ ਅਬਜ਼ਰਵ ਕਰਦਾ ਆ ਉਹਨੂੰ ਮਤਲਬ ਦੱਸੋ, ਕਿਉਂਕਿ ਕੱਲ ਨੂੰ ਜੇ ਵੱਡਾ ਹੋ ਵੀ ਰਿਹਾ, ਜੇ ਉਹ ਥਾਟ ਪ੍ਰੋਸੈਸ ਦੇ ਵਿੱਚ ਜਾ ਵੀ ਰਿਹਾ, ਤੇ ਘੱਟੋ ਘੱਟ ਉਹਨੂੰ ਪਤਾ ਹੋਵੇ ਕਿ ਇੱਕ ਦਿਨ ਜਦੋਂ ਵੱਡਾ ਹੋਏਗਾ ਉਹ ਗੱਲ ਨੂੰ ਆਪ ਵੇਖ ਸਕੇ। ਐਜੂਕੇਸ਼ਨ ਦੇ ਬਾਰੇ ਅੱਜ ਇੰਨੀ ਹੀ ਗੱਲ। ਅਗਲੇ ਵੀਕ ਨੌਲੇਜ ਤੇ ਬਲੀਫ ਬਾਰੇ ਮੈਂ ਗੱਲ ਕਰੂੰਗਾ, ਕਿਉਂਕਿ ਸੈਟ ਐਜੂਕੇਸ਼ਨ ਦੀ ਗੱਲ ਕਰਨੀ ਬੜੀ ਜ਼ਰੂਰੀ ਸੀਗੀ। ਨੌਲੇਜ ਸਾਡੀ ਕੀ ਹੈ, ਸਾਡੇ ਬਲੀਫਸ ਕਿੱਦਾਂ ਉਥੋਂ ਬਣਦੇ ਨੇ, ਇਹਨਾਂ ਬਾਰੇ ਆਪਾਂ ਨੈਕਸਟ ਵੀਕ ਗੱਲ ਕਰਾਂਗੇ। ਜ਼ਿਆਦਾ ਬੋਲਿਆ ਗਿਆ ਹੋਵੇ ਤੇ ਸੁਣ ਲਓ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ।